ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਠੀਕ ਰੱਖੇ, ਚੜ੍ਹਦੀ ਕਲਾ ਚ ਰੱਖੇ, ਤੁਹਾਡੀਆਂ ਉਮਰਾਂ ਲੰਮੀਆਂ ਕਰੇ। ਤੁਸੀਂ ਬਹੁਤ ਪਿਆਰ ਦਿੰਦੇ ਆ ਬੀਬੀ ਨੂੰ। ਤੇ ਅੱਜ ਆਪਾਂ ਕਰਾਂਗੇ ਗੱਲ ਤੁਹਾਡੇ ਨਾਲ ਸੁੱਕੀ ਖੰਘ ਬਾਰੇ। ਵੀ ਅੱਜ ਕੱਲ੍ਹ ਸੁੱਕੀ ਖੰਘ ਬਹੁਤ ਹੈ ਲੋਕਾਂ ਨੂੰ, ਇਹ ਬਹੁਤ ਤੰਗ ਕਰਦੀ ਹੈ ਸੁੱਕੀ ਖੰਘ ਜਿਹੜੀ। ਤੇ ਸੁੱਕੀ ਖੰਘ ਦੇ ਬਾਰੇ ਤੁਹਾਨੂੰ ਦੱਸਦੀ ਹਾਂ। ਮੈਥੋਂ 2 ਦਿਨ ਬਲੌਗ ਨਹੀਂ ਬਣਿਆ, ਮੇਰਾ ਟਾਈਮ ਹੀ ਨਹੀਂ ਲੱਗਿਆ ਬਲੌਗ ਬਣਦਾ, ਕਿਉਂਕਿ ਉੱਥੇ ਦੁਕਾਨ ਤੇ ਜਾ ਵੜਦੀ ਕੱਪੜਿਆਂ ਵਾਲੀ ਤੇ ਫਿਰ ਮੇਰਾ ਟਾਈਮ ਲੱਗਦਾ, ਉੱਥੇ ਮੈਂ ਬਹਿ ਕੇ ਪਾਠ ਕਰ ਲੈਂਦੀ ਹਾਂ। ਤੇ ਘਰੇ ਆ ਕੇ ਫਿਰ ਜਦੋਂ ਘਰੇ ਆਉਂਦੀ ਹਾਂ ਉਦੋਂ 7-8 ਵੱਜ ਜਾਂਦੇ ਆ, ਹਨੇਰਾ ਹੋ ਜਾਂਦਾ। ਫਿਰ ਨਹੀਂ ਹੁੰਦਾ ਇਹ, ਫਿਰ ਮੈਥੋਂ ਇਹ ਕੰਮ ਨਹੀਂ ਹੁੰਦਾ ਹੈਗਾ। ਫਿਰ ਮੈਂ ਦਿਨ ਵੇਖੀ ਜਾਓ, ਚੱਲ ਛੱਡ ਪਰੇ, ਮੈਂ ਸਵੇਰੇ ਬਣਾਉਂਗੀ। ਐਂ ਬਸ ਮੈਂ ਜਦੋਂ ਮੇਰਾ ਟਾਈਮ ਲੱਗਦਾ ਮੈਂ ਉਦੋਂ ਬਣਾ ਲੈਂਦੀ ਹਾਂ। ਤੇ ਤੁਸੀਂ ਐਂ ਨਾ ਸੋਚਿਓ ਵੀ ਬੀਬੀ ਰੋਜ਼ ਕਾਹਤੋਂ ਨਹੀਂ ਵਲੋਗ ਬਣਾਉਂਦੀ। ਵੀ ਕਈ ਵਾਰੀ ਜਦੋਂ ਮੇਰਾ ਟਾਈਮ ਨਹੀਂ ਨਾ ਲੱਗਦਾ, ਤੇ ਕਈ ਵਾਰ ਦੁਕਾਨ ਤੇ ਫਿਰ ਥੱਕ ਥੁੱਕ ਜਾਈਦਾ, ਵੀ ਨਹੀਂ ਵੀ ਫਿਰ ਜੀ ਨਹੀਂ ਕਰਦਾ ਬਣਾਉਣ ਨੂੰ, ਫਿਰ ਮੈਂ ਦਿਨ ਚੱਲ ਕੱਲ ਨੂੰ ਬਣਾ ਲਾਂਗੇ। ਤੇ ਹੁਣ ਮੇਰਾ ਜੀ ਕੀਤਾ ਤੇ ਹੁਣ ਮੈਂ ਕਿਹਾ ਚੱਲ ਮੈਂ ਹੁਣ ਅੱਜ ਬਣਾ ਦਿੰਦੀ ਹਾਂ। ਤੇ ਮੈਂ ਕਿਹਾ ਮੇਰਾ ਅੱਜ ਬੱਚਿਆਂ ਨਾਲ ਵੀ ਗੱਲਾਂ ਕਰਨ ਨੂੰ ਚਿੱਤ ਕਰਦਾ ਹੈ। ਤੁਹਾਡੇ ਨਾਲ ਗੱਲਾਂ ਕਰਕੇ ਮੇਰਾ ਬਹੁਤ ਮਨ ਖੁਸ਼ ਹੁੰਦਾ ਹੈ। ਤੇ ਪਰਮਾਤਮਾ ਆਈ ਤੁਹਾਡੇ ਨਾਲ ਆਪਾਂ ਗੱਲਾਂ ਕਰਦੇ ਰਹੀਏ ਤੇ ਮਨ ਖੁਸ਼ ਰੱਖੀਏ, ਚੜ੍ਹਦੀ ਕਲਾ ਚ ਰੱਖੇ ਤੁਹਾਨੂੰ ਵੀ ਪਰਮਾਤਮਾ। ਚਲੋ ਆਪਾਂ ਗੱਲ ਕਰਦੇ ਹਾਂ। ਤੇ ਉਹ ਆਏ ਆ ਵੀ ਪਹਿਲਾ ਨੁਕਸਾ ਤਾਂ ਇਹ ਹੈ ਵੀ ਤੁਸੀਂ ਘਿਓ ਪਾ ਲਓ, ਚਮਚਾ ਪਾ ਲਓ, ਉਹ ਤੁਹਾਡੀ ਮਰਜ਼ੀ ਹੈ, 2 ਪਾ ਲਓ ਦੇਸੀ ਘਿਓ ਦੇ। ਤੇ ਜੇ ਤਾਂ ਕੌਲੀ ਚ ਬਣਾਉਣਾ ਤੇ ਤਵੇ ਤੇ ਹੀ ਰੱਖ ਦਿਓ। ਤਵੇ ਤੇ ਰੱਖ ਕੇ ਨਾ ਉਹ ਤੱਤਾ ਹੋ ਗਿਆ ਘਿਓ, ਕੜਕ ਗਿਆ, ਵਿੱਚ ਉਹਦੇ ਭਾਵੇਂ ਤਾਂ ਤੁਸੀਂ ਗੁੜ ਪਾ ਲਓ ਇੰਨਾ ਕੁ, ਤੇ ਭਾਵੇਂ ਖੰਡ ਪਾ ਲਓ। ਵੀ ਜਿਵੇਂ ਖੰਡ ਚਮਚਾ ਪਾ ਲਓ, 2 ਚਮਚਾ ਪਾ ਕੇ ਖੰਡ ਦਾ, ਤੇ ਉਹਨੂੰ ਨਾ ਉਹਦੀ ਚਾਸਣੀ ਜੀ ਬਣ ਜੂ, ਐ ਕੜਜੇ ਜਾਊ। ਜਦੋਂ ਐ ਜਮਾਂ ਲਾਲ ਜਿਹਾ ਹੋ ਗਿਆ, ਖੰਡ ਲਾਲ ਜੀ ਹੋ ਗਈ ਤੇ ਕੁੜਕ ਕੁੜਕ ਕਰੂਗੀ, ਸਵਾਦ ਬਹੁਤ ਲੱਗਦੀ ਆ ਉਹ। ਤੇ ਉਹ ਤੁਸੀਂ ਬਣਾ ਕੇ ਰੱਖ ਲਓ ਤੇ ਉਹ 2 ਦਿਨ ਖਾ ਸਕਦੇ ਆ। ਉਹਨੂੰ ਘਿਓ ਚ ਬਣੀ ਚੀਜ਼ ਨੂੰ ਉਹਨੂੰ ਕੀ ਹੁੰਦਾ, ਭਾਵੇਂ 2 ਚਮਚੇ ਪਾ ਕੇ ਬਣਾ ਲਓ ਖੰਡ ਦੇ, ਵੀ ਵਾਹਵਾ ਬਣ ਗਏ ਤਾਂ ਚੱਲ ਥੋੜੇ 2 ਦਿਨ ਨਿਕਲ ਜਾਣਗੇ, 3 ਦਿਨ ਨਿਕਲ ਜਾਣਗੇ। ਉਹ ਤੁਸੀਂ ਮੂੰਹ ਚ ਪਾਈ ਰੱਖੋ, ਟੌਫੀ ਜੀ ਬਣ ਕੇ ਬਣ ਜੂਗੀ। ਤੇ ਦੋ ਤਿੰਨ ਬਣਾ ਲਓ ਉਹਨਾਂ ਨੂੰ ਤੇ ਉਹ ਖਾ ਸਕਦੇ ਆ, ਤੇ ਉਹ ਵੀ ਬਹੁਤ ਚੰਗਾ। ਤੇ ਜਿਹੜਾ ਘਿਓ ਹੈ ਉਹ ਤੁਸੀਂ ਜੇ ਪੀ ਸਕਦੇ ਆ ਤਾਂ ਭਾਵੇਂ ਦੁੱਧ ਚ ਪਾ ਕੇ ਪੀ ਲਓ, ਜੇ ਪੀ ਸਕਦੇ ਆ। ਨਹੀਂ ਪੀ ਸਕਦੇ ਤਾਂ ਵੈਸੇ ਵੀ ਭਾਵੇਂ ਊਂ ਘੁੱਟ ਭਰ ਲਓ, ਉੱਤੋਂ ਦੀ ਦੁੱਧ ਪੀ ਲਓ। ਉਹ ਜੇ ਮਰਜ਼ੀ ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਸਕਦੇ ਆ। ਪਰ ਇਹ ਜਿਹੜੀ ਟੌਫੀ ਹੈ ਨਾ, ਇਹ ਵੀ ਬਹੁਤ ਵਧੀਆ ਚੀਜ਼ ਹੈ, ਸੁੱਕੀ ਖੰਘ ਨਹੀਂ ਛੱਡਦੀ, ਇਹ ਵਧੀਆ ਬਣਾ ਦੂ। ਇਹ ਵੀ ਨੁਕਸਾ ਬਹੁਤ ਚੰਗਾ। ਤੇ ਇੱਕ ਹੋਰ ਹੈ ਵੀ ਕਾਲੀਆਂ ਮਿਰਚਾਂ ਵੀ ਸੁਬਾ ਦੋ ਮੂੰਹ ਚ ਪਾ ਲਓ ਤੇ ਤੁਰੇ ਫਿਰੋ ਕੰਮ ਕਰਦੇ, ਕਾਲੀਆਂ ਮਿਰਚਾਂ ਚੂਸਦੇ ਫਿਰੋ, ਜਦੋਂ ਪੋਲੀਆਂ ਹੋ ਜਾਣ ਉਦੋਂ ਚੱਬ ਕੇ ਖਾ ਲਓ। ਨਾਲੇ ਤਾਂ ਤੁਹਾਡੇ ਵਾਈ ਤੋਂ ਠੀਕ ਹੈ ਕਾਲੀਆਂ ਮਿਰਚਾਂ, ਤੇ ਨਾਲੇ ਥੋੜੀ ਸੁੱਕੀ ਖੰਘ ਤੋਂ ਵੀ ਇਹ ਠੀਕ ਹੈ। ਸੁੱਕੀ ਖੰਘ ਤਾਂ ਐਡੀ ਭੈੜੀ ਆ, ਹੱਥੋਂ ਆਉਣ ਲੱਗ ਜਾਂਦੀ ਹੈ ਸੁੱਕੀ ਖੰਘ ਨਾਲ, ਜਦੋਂ ਛੱਡਦੀ ਹੈ ਨਾ। ਮੈਨੂੰ ਤਾਂ ਕਈ ਵਾਰੀ ਵੱਤ ਆਉਂਦੀ ਸੀ ਰਾਤ ਨੂੰ, ਇਹ ਜਦੋਂ ਸੁੱਕੀ ਖੰਘ ਹੋਵੇ। ਤੇ ਇਹ ਕਾਲੀਆਂ ਮਿਰਚਾਂ ਵੀ ਤੁਸੀਂ ਵਰਤ ਸਕਦੇ ਆ, ਇਹ ਵੀ ਨੁਕਸਾ ਬਹੁਤ ਵਧੀਆ। ਤੇ ਬਾਕੀ ਹੈ ਆਹ ਤੁਸੀਂ ਇੱਕ ਹੋਰ ਸੀ ਜਦ ਮੇਰੀ, ਹੁਣ ਮੈਂ ਯਾਦ ਕਰਕੇ ਦੱਸਦੀ ਹਾਂ ਤੁਹਾਨੂੰ। ਘਿਓ ਵਾਲਾ ਇੱਕ, ਹਾਂ ਗਾਂ ਦਾ
ਆਵੇ ਗਾਂ ਦਾ ਘਿਓ ਮੇਰੇ ਸਰਾਣੇ ਪਿਆ ਹੈ। ਹਾਂ, ਚੇਤਾ ਮਾੜਾ ਕਈ ਵਾਰੀ ਭੁੱਲ ਜਾਂਦੀ ਆ। ਇਹ ਤਾਂ ਮੇਰੇ ਸਰਾਣੇ ਹੀ ਪਿਆ ਰਹਿੰਦਾ। ਇਹ ਤੁਸੀਂ ਇੰਨਾ ਕੀ ਘਿਓ ਪਾ ਕੇ ਨਾ ਕੌਲੀ 'ਚ ਤੱਤਾ ਕਰਕੇ ਰਾਤ ਨੂੰ ਲੈਣਾ ਹੈ। ਰਾਤ ਨੂੰ ਨਾਲੇ ਤਾਂ ਇਹਨੂੰ ਧੁੰਨੀ 'ਚ ਲਾ ਲਓ। ਤੁਹਾਡੇ ਬੁੱਲ੍ਹ ਨਹੀਂ ਪੱਕਦੇ, ਤੁਹਾਡਾ ਮੂੰਹ ਵੀ ਨਹੀਂ ਪੱਕਦਾ। ਧੁੰਨੀ 'ਚ ਲਾ ਕੇ ਰੱਖੋ। ਜੇ ਵੈਸੇ ਨਹਾਉਣ ਲੱਗੇ ਵੀ ਰੋਜ਼ ਹੀ ਭਾਵੇਂ ਤੇ ਸਰੋਂ ਦਾ ਤੇਲ ਹੀ ਲਾ ਲਓ। ਧੁੰਨੀ 'ਚ ਲਾਉਣਾ ਤੇਲ ਬਹੁਤ ਵਧੀਆ ਹੈ। ਤੇ ਬਾਕੀ ਰਾਤ ਨੂੰ ਤੱਤਾ ਕਰਕੇ ਥੋੜਾ ਜਿਹਾ ਤੇ ਨੱਕ ਨੂੰ ਨੱਕ 'ਚ ਪਾ ਲਓ। ਦੋ ਤਿਉਕੇ ਨਾ ਨੱਕ 'ਚ ਪਾ ਲਓ। ਇਹ ਤੁਹਾਡੇ ਗਲ 'ਚ ਜਾਊਗਾ ਘਿਓ ਨੱਕ 'ਚ ਪਾਇਆ। ਤੇ ਇਹ ਵੀ ਸੁੱਕੀ ਖੰਘ ਤੋਂ ਇੰਨਾ ਵਧੀਆ ਨੁਸਖਾ ਹੈ ਇਹ ਬਹੁਤ ਵਧੀਆ। ਮੈਂ ਤਾਂ ਇਹੋ ਜਿਹਾ ਕੁਛ ਵਰਤਦੀ ਰਹਿੰਦੀ ਹਾਂ, ਪਰ ਹੁਣ ਮੈਨੂੰ ਸੁੱਕੀ ਖੰਘ ਤਾਂ ਹੈ ਨਹੀਂ ਗੀ। ਮੈਂ ਤਾਂ ਇੰਨੀ ਤੰਗ ਹੁੰਦੀ, ਮੈਂ ਤਾਂ ਸਰਾਣੇ ਖੰਡ ਰੱਖਦੀ ਸੀ। ਰਾਤ ਨੂੰ ਜਦੋਂ ਕਿਤੇ ਛਿੜ ਪੈਣੀ ਨਾ ਸੁੱਕੀ ਖੰਘ, ਵੱਤ ਆਉਣ ਲੱਗ ਜਾਂਦੇ, ਫਿਰ ਮੈਂ ਖੰਡ ਪਾਉਂਦੀ ਮੂੰਹ 'ਚ। ਉਹ ਖੰਡ ਦਾ ਰਸਾ ਜੀ ਜਾਂਦਾ ਨਾ, ਫੇਰ ਮਾੜਾ ਜਿਹਾ ਗਲ ਠੀਕ ਹੁੰਦਾ। ਨਹੀਂ ਤਾਂ ਐਂ ਗਾਲੀ ਵੱਢਿਆ ਜਾਂਦਾ ਸੀ ਜਦੋਂ ਖਾਂਦੇ ਸੀ। ਤੇ ਹੁਣ ਮੇਰੀ ਜਮਾਂ ਸੁੱਕੀ ਖੰਘ ਨਹੀਂ ਭੋਰਾ। ਮੈਂ ਬਸ ਇਹੋ ਜਿਹੇ ਕੁਛ ਕਰਦੀ ਰਹਿੰਦੀ ਹਾਂ ਨੁਸਖੇ। ਤੇ ਇਹ ਮੇਰੇ ਸਰਾਣੇ ਰੱਖਿਆ ਗਾਂ ਦਾ ਘਿਓ। ਜਦੋਂ ਨਾ ਰੋਜ਼ ਪਾਓ ਤਾਂ ਭਾਵੇਂ ਤੀਜੇ ਚੌਥੇ ਦਿਨ ਪਾ ਲਓ। ਜੇ ਰੋਜ਼ ਤੁਸੀਂ ਕਰ ਸਕਦੇ ਤਾਂ ਬਹੁਤ ਵਧੀਆ ਗੱਲ ਹੈ। ਤੇ ਨਹੀਂ ਫਿਰ ਤੀਜੇ ਚੌਥੇ ਦਿਨ ਤੁਸੀਂ ਕਰ ਸਕਦੇ ਆ। ਹਾਂ, ਸਾਰੀਆਂ ਚੀਜ਼ਾਂ ਮੇਰੇ ਤੋਂ ਸਰਾਣੇ ਹੀ ਰੱਖੀਆਂ ਹੋਈਆਂ। ਜਮੈਣ, ਕਾਲੀ ਜਮੈਣ ਤੇ ਆਹ ਸੌਂਫ, ਸਾਰਾ ਕੁਛ ਮੇਰੇ ਕੋਲ ਰੱਖਿਆ। ਤੇ ਮੇਰਾ ਜਦੋਂ ਜੀ ਕਰਦਾ ਜਿਹੜੀ ਚੀਜ਼ ਲੈਣੀ ਲੈ ਲੈਂਦੀ ਹੈ। ਤੇ ਇਹ ਚੀਜ਼ਾਂ ਜਿਹੜੀਆਂ ਇਹ ਆਪਣੇ ਘਰੇ ਹੁੰਦੀਆਂ, ਇਹ ਬਹੁਤ ਵਧੀਆ ਚੀਜ਼ਾਂ। ਇਹ ਤੁਸੀਂ ਵਰਤਿਆ ਕਰੋ ਪੁੱਤ। ਜਿਹੜੀਆਂ ਅੰਗਰੇਜ਼ੀ ਦਵਾਈਆਂ ਇਹ ਬਹੁਤ ਬਿਮਾਰੀਆਂ ਲਾਉਂਦੀਆਂ। ਇਹ ਇੱਕ ਬਿਮਾਰੀ ਤੋਂ ਆਰਾਮ ਆਊ ਤਾਂ ਹੋਰ ਲੱਗ ਜੂ, ਫਿਰ ਉਹਦੀਆਂ ਦਵਾਈਆਂ ਲੈ ਲਓ, ਫਿਰ ਉਹ ਅੱਗੇ ਹੋਰ ਵਾਜੂ ਬਿਮਾਰੀ। ਇਹ ਤਾਂ ਐਂ ਚੱਲੀ ਜਾਣਾ ਕੰਮ। ਪਰ ਜੇ ਤੁਸੀਂ ਦੇਸੀ ਦਵਾਈਆਂ ਵਰਤੋਗੇ ਨਾ, ਇਹਦੇ ਨਾਲ ਤੁਸੀਂ ਠੀਕ ਰਹੋਗੇ। ਬਾਕੀ ਇਹ ਜਿਹੜੀ ਦੇਸੀ ਦਵਾਈ ਹੈ, ਇਹ ਬਿਮਾਰੀ ਤੁਹਾਡੀ ਜੜੋਂ ਪੱਟਦੀ ਹੈ, ਇਹ ਮੁੜ ਕੇ ਹੁੰਦੀ ਨਹੀਂ। ਤੇ ਜਿਹੜੀ ਆਪਣੀ ਅੰਗਰੇਜ਼ੀ ਦਵਾਈ ਲੱਗ ਗਈ, ਇਹ ਤੁਹਾਨੂੰ ਟੁੱਟਦੀ ਨਹੀਂ, ਸਾਰੀ ਉਮਰ ਤੁਹਾਡੇ ਹੱਡਾਂ ਦੇ ਨਾਲ ਹੀ ਜਾਊ। ਇਹ ਨਹੀਂ ਤੁਸੀਂ ਛੱਡ ਸਕਦੇ। ਜਿਹੜੀ ਕੇਰਾਂ ਲੱਗ ਗਈ ਨਾ, ਇਹ ਨਸ਼ੇ ਵਾਲਾ ਕੰਮ ਆ। ਬਸ ਨਸ਼ੇ ਵਾਂਗੂ ਇਹ ਤੁਹਾਨੂੰ ਖਾਣੀ ਪਊਗੀ। ਤੇ ਜਿਹੜੀਆਂ ਇਹ ਘਰੇ ਹੈਗੀਆਂ ਦੇਸੀ ਚੀਜ਼ਾਂ, ਇਹ ਜੀ ਤੁਸੀਂ ਵਰਤੋਗੇ ਤਾਂ ਇਹ ਬਹੁਤ ਵਧੀਆ ਚੀਜ਼ਾਂ। ਤੁਸੀਂ ਬਿਮਾਰੀਆਂ ਤੋਂ ਬਚੋਗੇ। ਇਹ ਕੁਦਰਤੀ ਚੀਜ਼ਾਂ, ਇਹ ਜਿਹੜੀਆਂ ਕੁਦਰਤੀ ਚੀਜ਼ਾਂ ਹੁੰਦੀਆਂ ਨਾ, ਕੁਦਰਤ ਨੇ ਬਣਾਈਆਂ, ਉਹੀ ਆਪਾਂ ਨੂੰ ਠੀਕ ਕਰਨਗੀਆਂ। ਅਖੀਰ ਉਹੀ ਜਮਾਨਾ ਫੇਰ ਆਊਗਾ ਉਹੀ ਫੇਰ ਉਹੀ ਚੀਜ਼ਾਂ ਵਰਤਣਗੇ ਦੇਸੀ, ਤੇ ਫੇਰ ਠੀਕ ਰਹਿਣਗੇ ਲੋਕ। ਨਹੀਂ ਹੁਣ ਵੇਖ ਲੋਕਾਂ ਦਾ ਕੋਈ ਹਾਲ ਨਹੀਂ, ਇੰਨੀਆਂ ਬਿਮਾਰੀਆਂ। ਮੈਂ ਨਹੀਂ, ਕੋਈ ਬੰਦਾ ਨਹੀਂ ਹੋਣਾ ਵੀ ਜਿਹੜਾ ਦਵਾਈ ਨਹੀਂ ਖਾਂਦਾ। ਤੇ ਸਾਰੀ ਦੁਨੀਆ ਦਵਾਈ ਖਾਂਦੀ ਹੈ। ਕਿਸੇ ਨੂੰ BP ਹੈ, ਕਿਸੇ ਨੂੰ ਸ਼ੂਗਰ ਹੈ। ਇੰਨੀਆਂ ਬਿਮਾਰੀਆਂ ਕਿ ਲੋਕਾਂ ਨੂੰ ਸਾਰੀਆਂ ਬਿਮਾਰੀਆਂ ਇੱਕ ਸਰੀਰ 'ਚ ਹੀ ਪਈਆਂ। ਹਰੇਕ ਬੰਦੇ ਨੂੰ ਨਾਲ ਸ਼ੂਗਰ ਹੈ, ਨਾਲ BP ਹੈ। ਚਲੋ ਕੁਦਰਤ ਮੈਨੂੰ ਤਾਂ ਮਾਲਕ ਨੇ ਬਖਸ਼ਿਆ ਵੈ, ਸ਼ੂਗਰ ਸ਼ਾਗਰ ਤੋਂ ਹੈ ਨਹੀਂ, BP ਤਾਂ ਮੈਨੂੰ ਹੈਗਾ। ਪਰ ਆਏ ਆ BP ਬਸ ਮੇਰੀ ਨੋਰਮਲ ਜੀ ਗੋਲੀ ਆ, ਉਹ ਮੈਂ ਖਾਣੀ ਜਿਹੜੀ ਲੱਗ ਗਈ, ਇਹ ਹੁਣ ਟੁੱਟਦੀ ਨਹੀਂ। ਪਰ ਜੇ ਆਪਾਂ ਪਰਹੇਜ਼ ਰੱਖਾਂਗੇ ਤਾਂ ਥੋੜ੍ਹੀ ਜਿਹੀ ਡੋਜ਼ ਤਾਂ ਘੱਟ ਜਾਂਦੀ ਹੈ। ਫਰਕ ਪੈ ਜਾਂਦਾ, ਬਹੁਤ ਫਰਕ ਪੈਂਦਾ। ਜੇ ਆਪਾਂ ਦੇਸੀ ਆਹ ਦਵਾ ਨੁਕਤੇ ਵਰਤਦੇ ਰਹਾਂਗੇ ਨਾ, ਤੇ ਬਹੁਤ ਫਰਕ ਪੈਂਦਾ। ਬਾਕੀ ਤੁਹਾਨੂੰ ਦੱਸਿਆ ਵੀ ਯੋਗਾ ਕਰੀ ਚੱਲੋ। ਬਸ ਜੇ ਤੁਸੀਂ ਬਚਣਾ ਹੈ, ਸੈਰ ਸੂਰ ਕਰੀ ਚੱਲੋ, ਇਹੀ ਹੱਲ ਹੈ ਇਹਦਾ। ਤੇ ਬਾਕੀ ਤਾਂ ਮੈਂ ਤੁਹਾਨੂੰ ਸੁੱਕੀ ਖੰਘ ਬਾਰੇ ਦੱਸਿਆ ਸਾਰਾ ਕੁਛ ਅੱਜ। ਤੇ ਇਹ ਤੁਸੀਂ ਵਰਤ ਕੇ ਵੇਖਿਓ, ਇਹ ਬਹੁਤ ਵਧੀਆ ਚੀਜ਼ਾਂ ਹੈ, ਜ਼ਰੂਰ ਵਰਤਿਓ। ਚਲੋ ਹੁਣ ਆਪਾਂ ਹੋਰ ਕੋਈ ਨੁਸਖਾ ਲਿਆਵਾਂਗੇ। ਮੈਂ ਦੱਸੂਗੀ ਤੁਹਾਨੂੰ ਕਬਜੀ ਬਾਰੇ ਵੀ, ਉਹ ਆਪਾਂ ਹੋਰ ਬਲੌਗ ਬਣਾਵਾਂਗੇ, ਕਬਜੀ ਬਾਰੇ ਦੱਸਾਂਗੇ। ਤੇ ਇਹ ਜਿਹੜੀ ਕਬਜੀ ਹੈ, ਇਹ ਵੀ ਲੋਕਾਂ ਨੂੰ ਬਹੁਤ ਤੰਗ ਕਰਦੀ ਹੈ। ਇਹ ਤੋਂ ਬਹੁਤ ਬਿਮਾਰੀਆਂ ਬਣਦੀਆਂ ਕਬਜੀ ਤੋਂ। ਤੇ ਉਹ ਵੀ ਮੈਂ ਬਲੌਗ ਬਣਾਉਂਗੀ ਕਬਜੀ ਵਾਲਾ, ਤੇ ਫਿਰ ਤੁਹਾਨੂੰ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं बाला वड्डा ब्लॉग नहीं बनाती, क्यों वे वेखना भी औखा अगले नूं एड्डा वड्डा। चल छोटा ब्लॉग तो वेखता लूग अगला, छोटा जा मैं तां नहीं है मैं बाला वड्डा नहीं बना के खुश। बस छोटा जिहा अगले नूं वेखना भी सौगा। आपां नुक्सा दसना है, आपां वधा के वाला की लैना है, देखता लूग अगला। चलो जे तुहानूं ब्लॉग ठीक लग्या, नुक्से ठीक लगे तां बीबी नूं कमेंट जरूर करके दस्सिया करो। फिर आपां होर सोहणे सोहणे नुक्से ते सोहणे सोहणे ब्लॉग पावांगे, तुहानूं दस्सांगे। चलो परमात्मा तुहानूं तंदुरुस्ती बख्शे, सच्चे पातशाह चढ़दी कला च रखे। वाहिगुरू जी का खालसा, वाहिगुरू।